ਪੰਜਾਬ ਦਾ ਮਸ਼ਹੂਰ ਗੀਤਕਾਰ ਪ੍ਰਗਟ ਸਿੰਘ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਪੰਜਾਬੀ ਗਾਇਕ ਹਰਜੀਤ ਹਰਮਨ ਨੂੰ ਆਪਣੀ ਗੀਤ ਦੇਣ ਵਾਲੇ ਪ੍ਰਗਟ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਪ੍ਰਗਟ ਸਿੰਘ ਵੱਲੋਂ ਪੰਜਾਬੀ ਸੱਭਿਆਚਾਰ ਦੀ ਝੋਲੀ ਵਿੱਚ ਕਈ ਮਸ਼ਹੂਰ ਗੀਤ ਪਾਏ ਗਏ। ਆਪਣੇ ਸਾਥੀ ਦੇ ਵਿਛੋੜੇ ਤੋਂ ਬਾਅਦ ਗਾਇਕ ਹਰਜੀਤ ਹਰਮਨ ਨੇ ਵੀ ਇੱਕ ਪੋਸਟ ਫੇਸਬੁੱਕ 'ਤੇ ਪਾਈ ਹੈ, ਜਿਸ ਦੇ ਵਿੱਚ ਹਰਜੀਤ ਹਰਮਨ ਨੇ ਲਿਖਿਆ, ਛੱਡ ਗਿਆ ਅੱਧ ਵਿਚਕਾਰ ਰੰਗਲਾ ਸੱਜਣ, ਅਲਵਿਦਾ ਸਰਦਾਰ ਪ੍ਰਗਟ ਸਿੰਘ। ਪ੍ਰਗਟ ਸਿੰਘ ਦੀ ਮੌਤ ਦੇ ਨਾਲ ਪੰਜਾਬੀ ਸੱਭਿਆਚਾਰ ਨੂੰ ਵੱਡਾ ਘਾਟਾ ਪਿਆ ਹੈ, ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਨੂੰ ਬੜੇ ਹੀ ਦੁੱਖ ਅਤੇ ਭਰੇ ਮਨ ਨਾਲ ਇਹ ਦੱਸਣਾ ਪੈ ਰਿਹਾ ਹੈ ਕਿ ਜਿਨ੍ਹਾਂ ਨੇ ਮੇਰੀ ਇਸ ਆਵਾਜ਼ ਨੂੰ ਗੀਤ ਦਿੱਤੇ, ਮੈਨੂੰ ਗਾਇਕ ਬਣਾਇਆ, ਮੇਰੇ ਵੱਡੇ ਵੀਰ ਪ੍ਰਗਟ ਸਿੰਘ ਹੋਰੀ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦੀ ਅਚਨਚੇਤ ਇਸ ਮੌਤ ਨੇ ਮੇਰੇ ਜੀਵਨ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਾਇਆ।